हो रही हैं। नहीं नहीं अफसल जी, अब्बा जी कोई गल नहीं है। माजू यार तेनू नजर नहीं आंदा ते नाले इन्ना बन ठण के किथे जा रहे है? ओ शिदिया शहर चलिया शहर। ते यार माजू मेनू भी नाल ले चल, मेरा भी बड़ा दिल करदा शहर वेखण नु। ओए बड़ा दिल करदा शहर जाण नु। ओ तेरी जेब विच पैसे हैंगे? ओ मेरे कोल ना पूरे 150 रुपये हैगे ने। पूरे 150 रुपये? ते फिर चल। तू आ गई है, मैं कल तेन उड़ीक रहा था। हूं तेरी उड़ीक हमेशा लिए खत्म हो गई अफसर। ए मेहंदी क्या गाना की मतलब तेरा?
ਓਏ ਤੂੰ ਹੋਸ਼ ਚ ਤੇ ਮੈਂ ਤੇ ਹੋਸ਼ ਹੀ ਚਾਂ ਅਫਸਰ ਲੱਗਦਾ ਹੈ ਤੂੰ ਬੇਹੋਸ਼ ਹੋ ਗਿਆ ਤੈਨੂੰ ਬੜੀ ਫਿਕਰ ਸੀ ਨਾ ਮੇਰੇ ਵਿਆਹ ਦੀ ਤੇ ਸਾਰਾ ਕੁਝ ਤੇਰੀ ਮਰਜ਼ੀ ਦੇ ਮੁਤਾਬਿਕ ਹੋ ਗਿਆ ਨਹੀਂ ਬਿਲਕੁਲ ਨਹੀਂ ਮੈਂ ਕਿਵੇਂ ਸੋਚ ਸਕਦਾ ਹੁਣ ਕੀ ਫਾਇਦਾ ਪਛਤਾਉਣ ਦਾ ਜਦੋਂ ਚਿੜੀਆ ਚੁੱਗੀ ਖੇਤ ਸੋਹਣਿਆ ਐ ਕਦੇ ਨਹੀਂ ਹੋ ਸਕਦਾ ਐ ਮੈਂ ਕਦੇ ਨਹੀਂ ਹੋਰ ਦੇਵਾਂਗਾ ਹੁਣ ਕਮਾਨ ਚੋਂ ਤੀਰ ਨਿਕਲ ਗਿਆ ਸੋਹਣਿਆ ਤੇ ਕਮਾਨ ਚੋਂ ਨਿਕਲਿਆ ਤੀਰ ਕਦੀ ਵਾਪਸ ਨਹੀਂ ਆ ਸਕਦਾ ਇਹੀ ਕਹਿਣਾ ਚਾਹੁੰਦੇ ਸੀ ਨਾ ਪਰ ਮੈਂ ਪੁੱਛਦਾ ਵਾਂ ਇਹ ਸਭ ਤੋਂ ਮਨ ਕਿਸ ਤਰ੍ਹਾਂ ਲਿਆ ਖਾਹਿਸ਼ ਤੇਰੀ ਸੀ ਪਸੰਦ ਮੇਰੇ ਬਾਬੁਲ ਦੀ ਤੇ ਮੈਨੂੰ ਕਿਵੇਂ ਇਨਕਾਰ ਹੋ ਸਕਦਾ ਸੀ ਬਕਵਾਸ ਬੰਦ ਕਰ ਮੇਰੀ ਜਾਨ ਤਾਂ ਬਣੀ ਹੈ ਤੈਨੂੰ ਹਾਸੇ ਪਿਆ ਆਉਂਦੇ ਨੇ ਮੈਂ ਹੁਣ ਜਾਂਦਾ ਵਾਂ ਤੇਰੇ ਪਿਓ ਨਾਲ ਗੱਲ ਕਰਦਾ ਵਾਂ ਉਹਨਾਂ ਨੂੰ ਇਹ ਮੰਗਣੀ ਹੱਸ ਕੇ ਮੈਨੂੰ ਤੋੜਨੀ ਪੈਗੀ ਮੇਰੀ ਜਾਨ ਤਾਂ ਬਣੀ ਹੈ ਤੇ ਤੈਨੂੰ ਹੱਸ ਪਿਆ ਆਉਂਦੇ ਨੇ ਸੀਨੇ ਵਿੱਚ ਠੰਡ ਪਾਤੀ ਸਜਣਾ ਇਹੋ ਹੀ ਤਾਂ ਮੈਂ ਵੇਖਣਾ ਚਾਹੁੰਦੀ ਸੀ ਕਿਹੜੀ ਮਹਿੰਦੀ ਤੇ ਕਿਹੜਾ ਗਾਨਾ ਇੱਕ ਮਜ਼ਾਕ ਤੂੰ ਕੀਤਾ ਸੀ ਤੇ ਇੱਕ ਝੂਠ ਮੈਂ ਬੋਲਿਆ ਓ ਮੇਰੇ ਖੁਦਾਇਆ ਤੂੰ ਤੇ ਮੇਰੀ ਜਾਨ ਕੱਢ ਲਈ ਸੀ ਅਫਸਰ ਜੋ ਕੱਲ ਵੀ ਤੇਰੀ ਸੀ ਤੇ ਅੱਜ ਵੀ ਤੇਰੀ ਹੈ ਨਾਲੇ ਜਦੋਂ ਤੱਕ ਮੇਰੀ ਸਾਹ ਹੈ ਤੇਰੀ ਰਹੂਗੀ ਸੱਚੀ ਮੁੱਚੀ ਆਪਣੇ ਪਾਕਿਸਤਾਨ ਵਿਚ ਦੋ ਯਾਦਗਾਰ ਮਿਨਾਰੇ ਪਾਕਿਸਤਾਨ ਡਾਕਟਰ ਨੂਰ ਮੁਹੰਮਦ ਸਾਹਿਬ ਮਰਹੂਮ ਨੇ ਬਣਵਾਇਆ ਸੀ ਅੱਛਾ ਤੇ ਚੱਲ ਆ ਫਿਰ ਵੇਖੀਏ ਵਾਲੇਕੁਮ ਸਲਾਮ ਭਾਅ ਜੀ ਮਾਜੂ ਸ਼ੁਕਰੀਆ ਦਾ ਸਿਰ ਕੋਈ ਨੀ ਜੇ ਵੇਖ ਲੈਂਦੀ ਤੇ ਬੜੇ ਤਰ ਪੈਣੇ ਸੀ ਯਾਰ ਚੌੜੀ ਸਾਹਿਬ ਇੱਧਰ ਆਓ ਕਿਹੜੀ ਸ਼ੈ ਲੈਣੀ ਜੇ ਲੱਗਦਾ ਹੈ ਪਿੰਡੋਂ ਆਏ ਨੇ ਪਿੰਡੋ ਪੂਰਾ 150 ਰੁਪਿਆ ਲਾ ਕੇ ਆਏ ਚਲਾ ਚਲੀਏ ਬਾਜੂ
ਬਾਜੂ ਤੋਂ ਅਭੀ ਕੱਪੜੇ ਨਹੀਂ ਦੇ ਗਿਆ। ਉਹ ਕੱਪੜੇ ਦੇ ਗਿਆ ਸੀ ਤੇ ਮੈਂ ਰੱਖ ਦਿੱਤੇ ਨੇ। ਓਏ ਮੇਰੀ ਗੈਰ ਮੌਜੂਦਗੀ ਤੇ ਇੱਥੇ ਪਿੰਡਾ ਪੜ ਨਹੀਂ ਮਾਰ ਸਕਦਾ ਤੇ ਇੱਥੇ ਖੱਚਰ ਲੱਡੂ ਪਿਆ ਖਾਂਦਾ ਹੈ। ਓਏ ਓਏ ਮੈਂ ਤੈਨੂੰ ਓਏ ਚੀਖਾ ਨਾ ਮਾਰ ਚਾਚਾ, ਮੈਂ ਤੇਰੇ ਵਾਸਤੇ ਰਿਸ਼ਤਾ ਲੈ ਕੇ ਆਇਆ ਵਾਂ। ਓਏ ਰਿਸ਼ਤਾ ਦੇ ਗਿਆ ਕੁੜੀਏ? ਜੀ ਅੱਬਾ ਜੀ। ਪੁੱਤ ਲੱਸੀ ਲੈ ਕੇ ਆ। ਜਲਦੀ ਮੈਨੂੰ ਰਿਸ਼ਤੇ ਦੇ ਬਾਰੇ ਦੱਸ ਪੁੱਤਰ, ਜਲਦੀ ਕਰ ਲੈ ਬੇਟਾ। ਆ ਦੇਖ ਮੈਂ ਬੜੇ ਖਰਚੇ ਕੀਤੇ ਬੱਚਿਆ, ਪੈਸੇ ਲਾਤੇ ਆਪਣੇ ਆਪ ਤੇ, ਤਿੱਲੇ ਵਾਲੀ ਜੁੱਤੀ, ਆਹ ਮਾਸਕ, ਮੈਂ ਬੜੇ ਨੋਟ ਲਾਤੇ ਨੇ ਬੱਚਿਆ। ਰਿਸ਼ਤੇ ਦਾ ਹਦੂ ਦਾ ਜਲਦੀ ਦੱਸ ਮੈਨੂੰ, ਕੁੜੀ ਦਾ ਚਿਹਰਾ ਬੁਰਾ ਦੱਸ, ਸੱਸੀ ਲੱਗਦੀ ਏ, ਹੀਰ ਲੱਗਦੀ ਏ ਕਿ ਕੀ ਲੱਗਦੀ ਏ ਪੁੱਤਰ? ਸੁਭਾਨ ਅੱਲਾਹ, ਸੁਭਾਨ ਅੱਲਾਹ, ਵਾਹ ਵਾਹ, ਨੀਰਾ ਚੰਦਾ ਟੋਟਾ। ਚਾਹੁੰਦੇ ਟੋਟੇ ਨਾ ਕਰ ਬੱਚਿਆ, ਚੰਨ ਨੂੰ ਸਾਬਤ ਹੀ ਰਹਿਣ ਦੇ ਬੱਚਿਆ। ਚੰਨੇ ਨਾਲ ਚਾਨਣੀ, ਤਾਰੇ ਨਾਲ ਲੋ ਮਾਇਆ, ਮੈਂ ਤੋ ਜ਼ਰਾ ਪਰਾ ਹੋ ਜਾ ਤੇ ਜੋਂ ਦੀ ਬੜੀ ਬੋ ਮਾਇਆ। ਓਏ ਬੱਚਿਆ, ਓਏ ਤੇਰੀਆਂ ਇਹਨਾਂ ਗੱਲਾਂ ਨੇ ਮਾਹੌਲ ਬੜਾ ਗਰਮ ਕਰਤੇ ਪੁੱਤ। ਹੁਣ ਛੇਤੀ ਛੇਤੀ ਇੱਕ ਗੱਲ ਦੱਸ ਦੇ ਕਿ ਉਹਦੀ ਉਮਰ ਕਿੰਨੀ ਕੇ ਪੁੱਤਰ? ਮੈਂ ਤੁਹਾਨੂੰ ਕੀ ਦੱਸਾਂ ਚਾਚਾ ਜੀ, 16 ਸਾਲ ਦੀ। 16 ਸਾਲ? ਓਏ ਬੇਟਾ ਰੱਖੀਏ, ਛੇਤੀ ਪਾਣੀ ਲੈ ਕੇ ਆ, ਰੱਖੀਏ। ਚਾਚਾ ਜੀ, ਚਾਚਾ ਜੀ, ਛੇਤੀ ਛੇਤੀ ਕਰ, ਛੇਤੀ ਕਰ, ਪਾਣੀ ਪਲਾ। ਬੱਚਿਆ, ਮੇਰੇ ਤੇ ਇੰਨਾ ਪਾਣੀ ਤੋਂਗ ਦਿੱਤਾ ਈ, ਇੱਥੇ ਧਨੀਆ ਹੋ ਗਿਆ ਪੁੱਤ। ਐਨੂੰ ਦੱਸ ਪੁੱਤਰ, ਕੁੜੀ ਦੀਆਂ ਗੱਲਾਂ ਮੇਰੇ ਨਾਲ ਕਰਦਾ ਜਾ ਤੇ ਮੇਰੇ ਸੀਨੇ ਠੰਡ ਪਾਉਂਦਾ ਜਾ ਬੱਚਿਆ। ਚਾਚਾ ਜੀ, ਸਮਝੋ ਤੁਹਾਡਾ ਕੰਮ ਹੋ ਗਿਆ। ਹੋ ਗਿਆ ਇਹ ਕੁੜੀਏ? ਜੀ ਅੱਬਾ ਜੀ। ਪੁੱਤ ਇੱਥੇ ਮੱਖਣ ਬਣਦਾ ਈ, ਹੁਣ ਜਾ ਮੇਰਾ ਬੱਚਾ, ਲੱਸੀ ਚ ਮੱਖਣ ਪਾ ਕੇ ਲੈ ਤੇ ਦੁੱਧ ਚ ਪੱਤੀਆਂ ਪਾ ਕੇ ਲੈ ਬੇਟਾ ਅੱਜ। ਹਾਏ ਬੇਟਾ, ਲਈਆ ਨਾ ਜਾ ਪੁੱਤ, ਚੌਕਾ ਦਿੰਦੀ ਰਹਿ ਬੱਚਿਆ, ਉਹ ਕਹਾਣੀਆਂ ਸ਼ੁਰੂ ਕਰ, ਗੱਲਾਂ ਕਰਦਾ ਜਾ ਪੁੱਤ। ਚਾਚਾ ਜੀ, 100-100 ਦੇ ਦੋ ਨੋਟ ਲਾ ਦਿਓ। ਖਰਚੇ ਤੇ ਖਰਚੇ ਕਰਾਈ ਆ ਰਹੇ ਪੁੱਤ, 100-100 ਦੇ ਦੋ ਨੋਟ ਕੀ ਕਰੇ ਨਾ ਪੁੱਤ? ਚਾਚਾ ਜੀ, ਮੇਰਾ ਖਿਆਲ ਹੈ ਤੁਹਾਡਾ ਸ਼ਾਦੀ ਦਾ ਕੋਈ ਪ੍ਰੋਗਰਾਮ ਕੋਈ ਨਾ ਬੱਚਿਆ, ਨਾ ਇਹ ਗੱਲ ਨਾ ਕਰੀ ਪੁੱਤ, ਮਸਾ ਤੇ ਜਾਂ ਤੇ ਜਾਨ ਆਉਂਦੀ ਹੈ ਪੁੱਤ। ਤੂੰ 200 ਨਹੀਂ 400 ਲੈ ਬੱਚਿਆ, ਕੰਮ ਸ਼ੁਰੂ ਰੱਖ ਆਪਣਾ ਪੁੱਤ। ਓਏ ਬੱਚਿਆ, ਓਏ ਪੁੱਤ, ਆ ਲੈ ਤੂੰ ਰਕਮਾਂ ਦੀ ਗੱਲ ਕੀਤੀ ਹੈ ਨਾ, ਆ ਲੈ ਰਕਮਾਂ ਗਿਣਦਾ ਜਾ। ਆ ਇੱਕ ਬੱਚਿਆ, ਇੱਧਰ ਹਿਸਾਬ ਗਲਤ ਨਾ ਮੇਰੇ ਪੁੱਤ, ਆ ਦੋ, ਆ ਮੇਰਾ ਪੁੱਤ, ਦਸਾਂ ਦੇ ਨੀ, 100-100 ਦੇ ਨੋਟ ਬੱਚਿਆ, ਆ ਲੈ 3 ਮੇਰਾ ਬੱਚਿਆ, 100 ਦੇ ਨੋਟ, ਆ ਚੌਥਾ ਮੇਰਾ ਪੁੱਤ। ਓਏ ਲੱਸੀ ਇੱਧਰ ਦੇ ਪੁੱਤਰ, ਅੱਗਾਂ ਤੇ ਇੱਧਰ ਲੱਗੀਆਂ ਨੇ। ਓਏ ਭਾਂਬੜ ਦੇ ਇੱਧਰ ਮਚਰ, ਓ ਜਾ ਤੂੰ ਦਫਾ ਹੋ, ਛੇਤੀ ਛੇਤੀ ਦਾ ਤੇ ਮੀਂਹ ਮੰਮੂ ਆ ਜਾ ਕੇ ਗੱਲ ਕਰ ਲਾ ਪੁੱਤਿਆ, ਮੈਨੂੰ ਸੁੱਖ ਦਾ ਸੁਣਿਆ ਦੇ, ਰਿਸ਼ਤੇ ਚੰਗੇ ਦੇ ਲੱਭ ਕੇ ਲਿਆ ਮੇਰਾ ਪੁੱਤ। ਠੰਡ ਪੈ ਗਈ। ਇਹ ਕੁੜੀਏ, ਇਹ ਕੁੜੀਏ, ਇੱਧਰ ਆ ਬੱਚਿਆ, ਇੱਧਰ ਆ ਬਹਿ ਕੇ ਮੇਰੀ ਗੱਲ ਸੁਣ ਪੁੱਤੇ। ਬੱਚਿਆ, ਹੁਣ ਇਸ ਮੁੰਡੇ ਦੇ ਘਰ ਆਉਣ ਤੇ ਕੋਈ ਡਰ ਨਹੀਂ ਬੱਚਿਆ। ਤੁਹਾਨੂੰ ਨਹੀਂ ਪਤਾ ਅੱਬਾ ਜੀ, ਇਹ ਮੁੰਡਾ ਬਹੁਤ ਖਤਰਨਾਕ ਹੈ। ਖਤਰਨਾਕ ਹੈ ਬੱਚਿਆ? ਡਰ ਤੇ ਮੈਨੂੰ ਵੀ ਬੜਾ ਲੱਗਦਾ ਹੈ ਜਦੋਂ ਮੂੰਹ ਖੋਲਦਾ, ਪੁੱਛਣਾ ਮੇਰਾ ਕੀ ਹੈ। ਬੱਚਿਆ ਬੱਚਿਆ, ਕੋਈ ਗੱਲ ਨਹੀਂ, ਰਿਸ਼ਤਾ ਹੋ ਲੈਣ ਦੇ, ਸਾਰੀਆਂ ਗੱਲਾਂ ਮੈਨੂੰ ਯਾਦ ਨੇ, ਫਿਰ ਮੈਂ ਇਹਨੂੰ ਪੁੱਛਾਂਗਾ ਖੋਤੇ ਦੇ ਮੂੰਹ ਵਾਲੇ। ਤੂੰ ਵੀ ਇਕੱਲੀ ਹੈ, ਮੈਂ ਵੀ ਇਕੱਲਾ ਵਾਂ, ਇੱਕ ਵਾਰੀ ਕੰਮ ਬੋਲਣ ਦੇ, ਤੇਰੀ ਮਾਂ ਘਰ ਚ ਆ ਜਾਏਗੀ, ਤੁਸੀਂ ਦੋਨੋਂ ਭੈਣਾਂ ਕਹਿੰਦੇ ਤੇ ਫਿਰ ਮੇਰਾ ਮਤਲਬ ਹੈ ਤੁਸੀਂ ਮਾਵਾਂ ਦੀਆਂ ਇਕੱਠੀਆਂ ਹੋ ਜਾਣਗੇ ਪੁੱਤ, ਘਰ 'ਚ ਰੌਣਕ ਮੇਲਾ ਲੱਗ ਜਾਏਗਾ ਹੈ, ਤੂੰ ਉੱਧਰ ਮਾਂ ਨਾਲ, ਮੈਂ ਇੱਧਰ ਜੋੜੀ ਪੁੱਤ, ਰਲ ਮਿਲ ਸਕਦੇ, ਕਿਆ ਮੌਜੇ ਮੌਜਾਂ ਹੋਣਗੀਆਂ।
ਅਫਜ਼ਲ ਤੂੰ ਮੈਨੂੰ ਇੱਥੇ ਕਿਉਂ ਸੱਦਿਆ? ਤੈਨੂੰ ਤਾਂ ਪਤਾ ਜੇ ਚੌਧਰੀ ਹੋਰਾਂ ਨੂੰ ਪਤਾ ਲੱਗਿਆ ਤਾਂ ਉਹ ਸਾਡੇ ਦੋਵਾਂ ਦਾ ਕੀ ਹਸ਼ਰ ਕਰੂਗਾ। ਰੱਜੋ, ਮੈਂ ਕਈ ਦਿਨਾਂ ਤੋਂ ਵੇਖ ਰਿਹਾ ਹਾਂ ਤੂੰ ਮੇਰੇ ਤੋਂ ਦੂਰ ਦੂਰ ਰਹਿ ਰਹੀ ਹੈ, ਇਹਦੀ ਕੀ ਵਜ੍ਹਾ ਹੈ? ਅਫਜ਼ਲ, ਤੂੰ ਇੱਕ ਚੌਧਰੀ ਦਾ ਪੁੱਤਰ ਹੈ ਅਤੇ ਮੈਂ ਇੱਕ ਨੌਕਰ ਦਿੱਤੀ ਹਾਂ, ਤੇਰਾ ਮੇਰਾ ਕੋਈ ਜੋੜ ਨਹੀਂ ਹੈਗਾ। ਤਾਂ ਤੂੰ ਕੀ ਕਰ ਰਹੀ ਹੈ? ਮੈਂ ਸੱਚ ਕਹਿ ਰਹੀ ਹਾਂ ਅਫਜ਼ਲ। ਵੇਖ ਰੱਜੋ, ਸਾਡਾ ਨਿੱਕੇ ਹੁੰਦੇ ਦਾ ਪਿਆਰ ਹੈ ਜਿਹੜਾ ਕਦੇ ਨਹੀਂ ਮਿਟ ਸਕਦਾ, ਇਹ ਅਮੀਰੀ ਅਤੇ ਗਰੀਬੀ ਸੁਣ ਰੱਬ ਦੇ ਬਸ ਵਿੱਚ ਹੈ, ਇਹ ਦੱਸ ਮੇਰਾ ਅਤੇ ਤੇਰਾ ਕੀ ਕਸੂਰ ਹੈ? ਇਹ ਜ਼ਾਤ ਪਾਤ ਊਚ ਨੀਚ ਇਸ ਮੁਆਸ਼ਰੇ 'ਤੇ ਬਣਾਏ ਹੋਏ ਨੇ, ਅਤੇ ਮੈਂ ਤੈਨੂੰ ਸੱਚਾ ਪਿਆਰ ਕਰਦਾ ਹਾਂ ਅਤੇ ਪਿਆਰ ਕਰਨ ਵਾਲੇ ਇਹਨਾਂ ਗੱਲਾਂ ਨੂੰ ਨਹੀਂ ਜਾਣਦੇ। ਰੱਜੋ, ਸੱਚ ਅਫਜ਼ਲ, ਪਰ ਅਫਜ਼ਲ ਮੈਂ ਡਰਨੀ ਹਾਂ ਕਿ ਇਹਨਾਂ ਪਿਆਰ ਦੇ ਲੰਬੇ ਪੈਂਡਿਆਂ 'ਤੇ ਤੂੰ ਮੈਨੂੰ ਕਿਧਰੇ ਇਕੱਲਾ ਛੱਡਤੇ ਨਹੀਂ ਜਾਵੇਗਾ। ਨਹੀਂ ਰੱਜੋ, ਨਹੀਂ, ਤੂੰ ਇਹ ਗੱਲ ਕਿਵੇਂ ਸੋਚ ਲਈ ਕਿ ਮੈਂ ਤੈਨੂੰ ਇਕੱਲਿਆਂ ਛੱਡ ਦੇਵਾਂ? ਰੱਜੋ, ਮੈਂ ਇਸ ਹਵੇਲੀ ਦੀ ਝੂਠੀ ਸ਼ਾਨ ਸ਼ੌਕਤ ਅਤੇ ਉਹਦੇ ਬਣਾਏ ਹੋਏ ਅਸੂਲ ਛੱਡ ਸਕਦਾ ਵਾਂ, ਪਰ ਆਪਣਾ ਸੱਚਾ ਪਿਆਰ ਕਦ ਨਹੀਂ ਛੱਡ ਸਕਦਾ, ਕਦ ਨਹੀਂ ਛੱਡ ਸਕਦਾ। ਅਤੇ ਕਿਸੇ ਪਿਆਰ ਤੋਂ ਸੱਚ ਕਿਹਾ ਹੈ ਕਿ ਇਸ਼ਕ ਨਹੀਂ ਪੁੱਛਦਾ ਜ਼ਾਤਾਂ, ਇਸ਼ਕ ਨਹੀਂ ਪੁੱਛਦਾ ਜ਼ਾਤਾਂ। ਮੈਨੂੰ ਡਰ ਸੀ ਨਾਦਰੇ ਨੇ ਸਾਨੂੰ ਵੇਖ ਲਿਆ, ਹੋਰੇ ਹੁਣ ਕੀ ਹੋਊਗਾ? ਹੁਣ ਜੋ ਹੋਏਗਾ ਰੱਜੋ ਦੇਖਿਆ ਜਾਏਗਾ, ਚਲਾ ਹੁਣ ਚਲੀ ਗਈ। ਜੇ ਤੈਨੂੰ ਅਮੀਰ ਬਣਨ ਦਾ ਇੰਨਾ ਸ਼ੌਕ ਸੀ ਤੇ ਫਿਰ ਆਪਣੀ ਧੀ ਨੂੰ ਘੁੰਗਰੂ ਪਵਾ ਕੇ ਕੋਠ ਤੇ ਬਿਠਾ ਦੇਣਾ ਸੀ, ਸਾਡੀ ਨੂੰਹ ਬਣਨ ਦਾ ਕਿਵੇਂ ਸੋਚ ਲਿਆ? ਚੌਧਰੀ ਸਾਹਿਬ, ਤੁਸੀਂ ਮੈਨੂੰ ਨਹੀਂ ਪੂਰੀ ਦੁਨੀਆ ਦੇ ਨੌਕਰਾਂ ਦੀ ਵਫ਼ਾਦਾਰੀ ਨੂੰ ਗਾਲ ਕੱਢੀ। ਮੈਂ ਚਾਹਵਾਂ ਤਾਂ ਇਹਨਾਂ ਪੈਰਾਂ ਤੇ ਫਲੋ ਕੇ ਤੇਰੀ ਗੱਲ ਦਾ ਜਵਾਬ ਦੇ ਸਕਣਾ ਚੌਧਰੀ, ਪਰ ਨਹੀਂ ਨਹੀਂ, ਮੈਂ ਛੋਟਾ ਵਾਂ, ਮੇਰੀ ਜ਼ਾਤ ਛੋਟੀ ਹੈ, ਪਰ ਮੈਂ ਆਪਣੀ ਸੋਚ ਨੂੰ ਤੁਹਾਡੇ ਜਾਂ ਛੋਟਾ ਨਹੀਂ ਬਣਾਉਣਾ ਚਾਹੁੰਦਾ, ਨਹੀਂ ਬਣਾਉਣਾ ਚਾਹੁੰਦਾ ਚੌਧਰੀ, ਨਹੀਂ ਬਣਾਉਣਾ ਚਾਹੁੰਦਾ। ਨਹੀਂ ਅੱਬਾ ਜੀ, ਨਹੀਂ, ਚਾਚਾ ਕਾਦਰਾ ਬੇਕਸੂਰ ਹੈ। ਓਏ, ਤੂੰ ਉਹਦੀ ਵਕਾਲਤ ਕਰਨ ਲਈ ਮੇਰੇ ਸੁਣਾ ਦੇ ਨਾਲ ਟੱਕਰ ਲੈਣ ਦੀ ਜੁਰਅਤ ਕਿਵੇਂ ਕੀਤੀ ਹੈ? ਮੈਂ ਰੱਜੂ ਨਾਲ ਪਿਆਰ ਕੀਤਾ ਅੱਬਾ ਜੀ, ਤੇ ਪਿਆਰ ਕਰਨਾ ਕੋਈ ਜੁਰਮ ਨਹੀਂ। ਮੇਰੀ ਨਜ਼ਰ 'ਚ ਦੁਨੀਆ ਦਾ ਸਭ ਤੋਂ ਵੱਡਾ ਜੁਰਮ ਹੈ, ਜੁਰਮ ਸਿਰਫ ਉਹਨਾਂ ਲੋਕਾਂ ਦੀ ਨਜ਼ਰ 'ਚ ਅੱਬਾ ਜੀ ਜਿਹੜੇ ਆਪਣੇ ਬਣਾਏ ਹੋਏ ਝੂਠੇ ਅਸੂਲਾਂ ਦੀ ਪੂਜਾ ਕਰਕੇ ਇਨਸਾਨ ਨੂੰ ਇਨਸਾਨ ਕੋਲੋਂ ਨਫ਼ਰਤ ਦਾ ਸਬਕ ਦਿੰਦੇ ਨੇ। ਅੱਬਾ ਜੀ, ਸਾਨੂੰ ਕੋਈ ਨਵਾਂ ਸਬਕ ਪੜ੍ਹਾਉਣ ਦੀ ਬਜਾਏ ਇੰਨਾ ਯਾਦ ਰੱਖ ਮੁੰਡਿਆ, ਸਾਨੂੰ ਆਪਣੇ ਅਸੂਲਾਂ ਦੀ ਜ਼ਿੰਦਗੀ ਦੁਨੀਆਂ ਦੀ ਹਰ ਚੀਜ਼ ਤੋਂ ਪਿਆਰੀ ਹੈ। ਜਾਣਨਾ ਵਾਂ ਇਸੇ ਵਾਸਤੇ ਤੁਹਾਡੇ ਬਣਾਏ ਹੋਏ ਅਸੂਲਾਂ ਦੀ ਜ਼ੰਜੀਰ ਨੂੰ ਮੈਂ ਤੋੜ ਕੇ ਜਾ ਰਿਹਾ ਵਾਂ। ਇੱਕ ਵਾਰੀ ਫਿਰ ਸੋਚ ਲੈ ਮੁੰਡਿਆ, ਜੇ ਇੱਥੋਂ ਚੱਲਿਆ ਤੇ ਫਿਰ ਮੇਰੀ ਜ਼ਿੰਦਗੀ ਵਿੱਚ ਇਸ ਹਵੇਲੀ 'ਚ ਨਹੀਂ ਆ ਸਕਦਾ। ਅੱਬਾ ਜੀ, ਤੁਸੀਂ ਰੋਕ ਲਵੋ, ਇਹ ਵੀ ਤੁਹਾਡੀ ਤਰ੍ਹਾਂ ਸਿੱਧਾ ਪੱਕਾ ਹੈ, ਇਹਨੇ ਮੁੜ ਕੇ ਨਹੀਂ ਆਉਣਾ। ਹਾਜਰਾ, ਰੁਕ ਜਾ ਇੱਥੇ,
ਘਰ ਦੀ ਤਲੀ ਤੋਂ ਬਾਹਰ ਖਤਮ ਰੱਖਿਆ ਤੇ ਫਿਰ ਮੈਂ ਤੈਨੂੰ ਤਲਾਕ ਦੇ ਦਿਆਂਗਾ, ਤਲਾਕ ਦੇ ਦਿਆਂਗਾ। ਨਹੀਂ ਮਾਂ ਨਹੀਂ, ਤੇਰਾ ਤੇ ਮੇਰਾ ਰਿਸ਼ਤਾ ਮਾਂ ਪੁੱਤਰ ਦਾ ਜਿਹੜਾ ਕਦੇ ਨਹੀਂ ਟੁੱਟ ਸਕਦਾ, ਪਰ ਇਹ ਕਲਮ ਤੇ ਕਾਗਜ਼ ਦਾ ਰਿਸ਼ਤਾ ਅਗਰ ਟੁੱਟ ਗਿਆ ਤੇ ਫਿਰ ਕਦੇ ਨਹੀਂ ਜੁੜ ਸਕਦਾ, ਨਹੀਂ ਜੁੜ ਸਕਦਾ ਮਾਂ ਨਹੀਂ। ਰੱਬ ਤੇਰਾ ਸੁਹਾਗ ਸਲਾਮਤ ਰੱਖੇ, ਜ਼ਿੰਦਗੀ ਰਹੀ ਤੇ ਜ਼ਰੂਰ ਮਿਲਾਂਗੇ ਮਾਂ, ਜ਼ਰੂਰ ਮਿਲਾਂਗੇ ਮਾਂ। ਮੇਰੀ ਇੱਜ਼ਤ ਦਾ ਜਨਾਜ਼ਾ ਕੱਢ ਕੇ ਹੁਣ ਲੁਕੇ ਕਿਉਂ ਬੈਠੀ ਹੈ? ਬੂਆ ਖੋਲ ਦਰਵਾਜ਼ਾ, ਖੋਲ, ਕਿਉਂ ਨਹੀਂ ਖੋਲਦੀ ਦਰਵਾਜ਼ਾ? ਰਜੋ ਰਜੋ ਦਰਵਾਜ਼ਾ ਖੋਲ, ਰਜੋ ਦਰਵਾਜ਼ਾ ਖੋਲ। ਨਹੀਂ ਚਾਚਾ ਨਹੀਂ, ਮੇਰਾ ਰਾਜ ਛੱਡਦੇ ਮੰਗਿਆ। ਜੇ ਮੈਨੂੰ ਪਤਾ ਹੁੰਦਾ ਇਸ ਨਾ ਹੋਣੀ ਨੇ ਜਵਾਨ ਹੋ ਕੇ ਮੇਰੀ ਇੱਜ਼ਤ ਦੇ ਕੱਖਾਂ ਨੂੰ ਰੋਲ ਲੈ, ਤੇ ਮੈਂ ਇਹਦਾ ਜਨਮ ਦੀ ਦਾ ਗੱਲ ਘੁੱਟ ਦਿੰਦਾ, ਗੱਲ ਘੁੱਟ ਦਿੰਦਾ। ਹੋਸ਼ ਕਰ ਚਾਚਾ ਹੋਸ਼, ਔਲਾਦ ਗਲਤੀਆਂ ਕਰਦੀ ਆਈ ਹੈ ਤੇ ਮਾਪੇ ਮਾਫ ਕਰਦੇ ਆਏ ਨੇ। ਨਹੀਂ ਮੰਗਿਆ ਨਹੀਂ, ਇਹਦਾ ਜੁਰਮ ਮਾਫ ਕਰਨ ਵਾਲਾ ਨਹੀਂ ਜਿਹੜਾ ਮਾਫ ਕਰ ਦਿੱਤਾ ਜਾਵੇ। ਇਹਨੇ ਉਸ ਹਵੇਲੀ ਦੀ ਉਹਦੇ ਨਾਲ ਖੇਡਣ ਦੀ ਕੋਸ਼ਿਸ਼ ਕੀਤੀ ਹੈ ਜਿਹਦਾ ਮੈਂ ਆਪ ਰਖਵਾਲਾ ਸਾਂ। ਇਹਨੂੰ ਮੈਂ ਆਪਣੇ ਮਾਲਕ ਦੀ ਇੱਜ਼ਤ ਤੋਂ ਕੁਰਬਾਨ ਕਰਕੇ ਕੁਲ ਆਲਮ ਦੇ ਨੌਕਰਾਂ ਦਾ ਸਿਰ ਫਕਰ ਨਾਲ ਉੱਚਾ ਕਰ ਦਿਆਂਗਾ। ਚਾਚਾ ਪਹਿਲੇ ਵੀ ਤੇਰੀ ਇੱਜ਼ਤ ਦਾ ਤਮਾਸ਼ਾ ਬਣ ਚੁੱਕਿਆ ਹੈ, ਹੁਣ ਹੋਰ ਤਮਾਸ਼ਾ ਬਣਾਉਣਾ ਹੀ। ਮੈਂ ਕਹਿੰਦਾ ਮੇਰਾ ਰਾਜ ਛੱਡ ਦੇ, ਆਪਣਾ ਫਰਜ਼ ਪੂਰਾ ਕਰ ਲਓ ਬਾਬਲਾ, ਤੇ ਸਾਡਾ ਕਿਆ ਸੁਣਾ ਮਾਫ ਕਰ ਦੇ। ਰਜੋ ਹੁਣ ਜ਼ਿਆਦਾ ਦੇਰ ਨਾ ਲਾ ਬਾਬਲਾ, ਕੁਰਬਾਨ ਹੋਣ ਵਾਲਿਆਂ ਨੂੰ ਤੜਪਾਉਣ ਤੋਂ ਸੋਨੇ ਰੱਬ ਨੇ ਵੀ ਮਨਾ ਕੀਤਾ ਹੈ। ਰਜੋ ਹੱਥ ਕਿਉਂ ਰੋਕ ਲਿਆ ਚਾਚਾ? ਜੇ ਰਜੋ ਕਸੂਰਵਾਰ ਹੈ ਤਾਂ ਜੁਰਮਦਾਰ ਤੇਰਾ ਮੈਂ ਵੀ ਹਾਂ, ਮਾਰ। ਤੂੰ ਇੱਥੇ ਕੀ ਲੈਣਾ ਹੈ? ਮੈਂ ਤੈਨੂੰ ਇਹ ਦੱਸਣਾ ਚਾਚਾ ਕਿ ਮੈਂ ਉਹ ਹਵੇਲੀ ਹਮੇਸ਼ਾ ਲਈ ਛੱਡ ਆਇਆ ਵਾਂ ਜਿੱਥੇ ਮੇਰੇ ਪਿਆਰ ਤੇ ਤੇਰੀ ਇੱਜ਼ਤ ਦਾ ਖੂਨ ਹੋਇਆ ਸੀ। ਚਾਚਾ ਜਾ ਇੱਥੋਂ ਚਲਾ ਜਾ, ਮੈਂ ਤੇਰੀ ਕੋਈ ਗੱਲ ਨਹੀਂ ਸੁਣਨਾ ਚਾਹੁੰਦਾ। ਮੈਂ ਆਪਣੇ ਖੂਨ ਦੀ ਪਛਾਣ ਭੁੱਲ ਗਿਆ ਵਾ, ਇਹ ਨਾ ਹੋਵੇ ਮੈਨੂੰ ਤੇਰੀ ਪਹਿਚਾਣ ਵੀ ਭੁੱਲ ਜਾਵੇ ਤੇ ਮੈਂ ਤੇਰੇ ਟੁਕੜੇ ਟੁਕੜੇ ਕਰ ਦਿਆਂ। ਜਾ ਚਲਾ ਜਾ ਇੱਥੋਂ।